ਕੈਨੇਡਾ ਦੀ ਉਡਾਰੀ ਮਾਰਨ ਨੂੰ ਤਿਆਰ ਬੈਠੇ ਪੰਜਾਬ ਦੇ ਨੌਜਵਾਨਾਂ ਦੇ ਸੁਪਨੇ ਕੋਰੋਨਾ ਵਾਇਰਸ ਚੱਕਣਾ ਚੂਰ ਕਰਨ ਲੱਗਾ ਹੈ। ਕੈਨੇਡਾ ਦੀਆਂ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ ਮਈ ਤੋਂ ਦਾਖਲਾ ਲੈਣ ਜਾ ਰਹੇ ਪੰਜਾਬੀ ਵਿਦਿਆਰਥੀਆਂ ਨੂੰ ਸੁਨੇਹੇ ਮਿਲਣ ਲੱਗੇ ਹਨ ਕਿ ਕੋਰੋਨਾ ਵਾਇਰਸ ਦੀ ਵਜ੍ਹਾ ਨਾਲ ਕੈਨੇਡਾ ਵੱਲੋਂ ਮੁਲਕ ਦੇ ਦਰਵਾਜ਼ੇ ਬੰਦ ਕਰਨ ਦੀ ਹਾਲਤ ਵਿੱਚ ਉਹਨਾਂ ਨੂੰ ਹੁਣ ਸਤੰਬਰ ਤੱਕ ਇੰਤਜ਼ਾਰ ਕਰਨਾ ਪਵੇਗਾ। ਕੈਨੇਡਾ ਵਿੱਚੋਂ ਚੰਗੀ ਤਾਲੀਮ ਅਤੇ ਚੰਗੇ ਭਵਿੱਖ ਦੀ ਆਸ ਲਈ ਬੈਠੇ ਪੰਜਾਬੀਆਂ ਦੀਆਂ ਆਸਾਂ ਉੱਪਰ ਕੋਰੋਨਾ ਨੇ ਪਾਣੀ ਫੇਰ ਦਿੱਤਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਇਸ ਐਲਾਨ ਦੇ ਨਾਲ ਹੀ ਕੋਰੋਨਾ ਵਾਇਰਸ ਦੇ ਵੱਧਦੇ ਪ੍ਰਕੋਪ ਦਰਮਿਆਨ ਅਸੀਂ ਕੈਨੇਡਾ ਵਿੱਚ ਬਾਹਰੀ ਨਾਗਰਿਕਾਂ ਦੇ ਦਾਖਲੇ ਉੱਪਰ ਰੋਕ ਲਾਉਣ ਜਾ ਰਹੇ ਹਾਂ। That both Canada and the United States will temporarily restrict all non-essential travel across the Canada-US border. Travelers will no longer be permitted to cross the border for recreation and tourism. In both our countries, we're encouraging people to stay home. ਤੋਂ ਬਾਅਦ ਹੁਣ ਕੈਨੇਡਾ ਵਿੱਚ 18 ਮਾਰਚ ਤੋਂ ਮਈ ਦੇ ਕੋਰਸਾਂ ਲਈ ਵਿਦਿਅਕ ਅਦਾਰੇ ਹੁਣ ਹੱਥ ਪਿੱਛੇ ਖਿੱਚਣ ਲੱਗੇ ਹਨ। ਇਹ ਡਿਪਲੋਮਾ ਕੋਰਸ ਦੀ ਮਿਆਦ 1 ਜਾਂ 2 ਸਾਲ ਤੱਕ ਦੀ ਹੁੰਦੀ ਹੈ, ਪਰ ਇਹਨਾਂ ਵਿਦਿਆਰਥੀਆਂ ਨੂੰ ਹੁਣ 6 ਮਹੀਨੇ ਤੱਕ ਦਾ ਇੰਤਜ਼ਾਰ ਕਰਨਾ ਪਵੇਗਾ। ਫਗਵਾੜਾ ਤੋਂ ਇੱਕ ਵਿਦਿਆਰਥਣ ਜੋ ਕਿ ਮਈ ਮਹੀਨੇ ਵਿੱਚ ਮੌਂਟਰੀਅਲ ਲਈ ਰਵਾਨਾ ਹੋਣ ਲਈ ਮੰਗਲਵਾਰ ਨੂੰ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਪਹੁੰਚੀ ਸੀ, ਉੱਥੋਂ ਏਅਰਪੋਰਟ ਅਥਾਰਟੀ ਨੇ ਉਸ ਨੂੰ ਬੇਰੰਗ ਮੋੜ ਦਿੱਤਾ ਕਿਉਂਕਿ ਕੈਨੇਡਾ ਵਿੱਚ ਕੌਮਾਂਤਰੀ ਵਿਦਿਆਰਥੀਆਂ ਦੀ ਐਂਟਰੀ ਬੈਨ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਮੈਂ ਕੈਨੇਡਾ 'ਚ ਕਾਲਜ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਹੁਣ ਸਤੰਬਰ ਤੱਕ ਇੰਤਜ਼ਾਰ ਕਰੇ। ਉਹ 17 ਲੱਖ ਰੁਪਏ ਫੀਸ ਭਰ ਚੁੱਕੀ ਹੈ ਅਤੇ ਉਸਦਾ ਕਹਿਣਾ ਕਿ ਇੰਤਜ਼ਾਰ ਕਰਨ ਤੋਂ ਬਿਨਾਂ ਉਸ ਕੋਲ ਹੁਣ ਕੋਈ ਵਿਕਲਪ ਨਹੀਂ ਹੈ। ਜਲੰਧਰ ਵਾਸੀ ਅਰਹਾਨ ਅਰੋੜਾ, ਜਿਸ ਦੀ ਐਡਮਿਸ਼ਨ ਮੌਂਟਰੀਅਲ ਦੇ ਮੈਟ੍ਰਿਕਸ ਕਾਲਜ ਵਿੱਚ ਹੋਈ ਸੀ, ਹੁਣ ਮਈ ਦੀ ਥਾਂ ਸਤੰਬਰ ਤੱਕ ਦਾ ਇੰਤਜ਼ਾਰ ਕਰਨ ਨੂੰ ਮਜਬੂਰ ਹੈ। ਲੱਖਾਂ ਰੁਪਏ ਫੀਸ ਭਰਨ ਦੇ ਬਾਵਜੂਦ ਹੁਣ ਇੰਤਜ਼ਾਰ ਕਰਨਾ ਹੀ ਮਜਬੂਰੀ ਹੈ। ਹਾਲਾਂਕਿ ਇਮੀਗ੍ਰੇਸ਼ਨ ਮਾਹਿਰਾਂ ਦੀ ਦਲੀਲ ਹੈ ਕਿ ਵਿਦਿਆਰਥੀਆਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਕੈਨੇਡਾ ਸਰਕਾਰ ਦੇ ਹੁਕਮਾਂ ਦੀ ਵਜ੍ਹਾ ਨਾਲ ਕੁਝ ਦੇਰੀ ਹੋਈ ਹੈ, ਮਈ ਵਾਲੇ ਵਿਦਿਆਰਥੀ ਸਤੰਬਰ ਤੱਕ ਕੈਨੇਡਾ ਜਾ ਸਕਣਗੇ। ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ।